ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਸਮਾ ਹੈ ਸ੍ਰੀ ਸਹਿਜ ਪਾਠ ਦਾ ਅੱਜ ਦੇ ਸ੍ਰੀ ਸਹਿਜ ਪਾਠ ਆਪ ਜੀ ਸਰਵਣ ਕਰੋਗੇ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 923 ਅੱਜ RAM Kali Sad ਇਹ ਪਾਠ ਆਪ ਜੀ ਸਰਵਣ ਕਰੋਗੇ ਇਹ ਜਦੋਂ ਕੋਈ ਜੀਵ ਚੜਾਈ ਕਰ ਜਾਏ ਤਾਂ ਇਹ ਜੋ ਸ਼ਬਦ ਹੈ RAMKALI SAD ਇਹ ਸੱਚੇ ਬਾਸ਼ਾ ਜੀ ਨੇ ਪੜਨ ਦਾ ਹੁਕਮ ਦਿੱਤਾ ਹੈ ਜਿੱਥੇ ਅਲਹਣੀਆਂ ਪੜੀਂਦੀਆਂ ਹਨ ਤੋਂ ਉਸ ਤੋਂ ਬਾਅਦ ਇਹ ਜੋ RAMKALI SAD ਹੈ ਇਹ ਜਾਪ ਜੋ ਹੈ ਕਰੀਦਾ ਹੈ ਆਉ ਸਹਿਜ ਪਾਠ ਦੇ ਵਿੱਚ ਇਹ ਜਾਪ ਆਪਾਂ ਕਰਦੇ ਹਾਂ RAMKALI SAD ਤਾਂ ਆਪ ਸਾਰੀ ਸੰਗਤ ਐਸ ਟਾਈਮ ਤੇ ਤਿਆਰ ਹੋਵੋ ਸਤਗੁਰ ਦੀ ਬਾਣੀ ਬੜੇ ਪ੍ਰੇਮ ਪਿਆਰ ਨਾਲ ਪੜੀਏ ਸਤਗੁਰ ਜੀ ਕਿਰਪਾ ਕਰਨ ਸਭ ਦਾ ਨਾਮ ਨਾਲ ਜੋੜਨ ਬਾਣੀ ਨਾਲ ਜੋੜਨ ਸਾਡਾ ਸਮਾਂ ਸਫਲ ਕਰਨ ਸਤਗੁਰ ਜੀ ਸਰਵਨ ਕਰਦੇ ਹਾਂ ਸ੍ਰੀ ਸਹਿਜ ਪਾਠ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਪਾਵਨ ਪਵਿੱਤਰੰਗ 923 ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਵਾਹਿ ਗੁਰੂ ਰਾਮ ਕਲੀ ਸਦ ਇੱਕ ਓੰਕਾਰ ਸਤਗੁਰ ਪ੍ਰਸਾਦ ਜਗ ਦਾਤਾ ਸੋਏ ਭਗਤ ਵਸ਼ਲ ਤੇ ਹੋ ਲੋਏ ਜੀਉ ਗੁਰ ਸਬਦ ਸਮਾਵੇ ਅਵਰ ਨ ਜਾਣ ਕੋਏ ਜੀਉ ਅਵਰ ਨ ਜਾਣੇ ਸਬਦ ਗੁਰ ਕੈ ਏਕ ਨਾਮ ਦੀ ਆਵਹਿ ਪ੍ਰਸਾਦ ਨਾਨਕ ਗੁਰੂ ਅੰਗਦ ਪਰਮ ਪਦਵੀ ਪਾਵਹਿ ਆਇਆ ਹਕਾਰ ਚੱਲਣ ਵਾਰ ਹਰ ਰਾਮ ਨਾਮ ਸਮਾਇਆ ਜੱਗ ਅਮਰ ਅਟਲ ਅਤੋਲ ਠਾਕੁਰ ਭਗਤ ਤੇ ਹਰ ਪਾਇਆ ਹਰ ਭਾਣਾ ਗੁਰ ਪਾਇਆ ਗੁਰ ਜਾਵੈ ਹਰ ਪ੍ਰਭ ਪਾਸ ਜੀ ਸਤਗੁਰ ਕਰੇ ਹਰ ਪਹਿ ਬੇਨਤੀ ਮੇਰੀ ਪੈਜ ਰਖੋ ਅਰਦਾਸ ਜੀ ਪੈਜ ਰਖੋ ਹਰ ਜਨ ਹੈ ਕੇਰੀ ਹਰ ਦੇਹ ਨਾਮ ਨਿਰੰਜਨੋ ਅੰਤ ਚਲਦਿਆ ਹੋਏ ਬੇਲੀ ਜਮਦੂਤ ਕਾਲ ਨਿਖੰਜਨੋ ਸਤਗੁਰ ਕੀ ਬੇਨਤੀ ਪਾਈ ਹਰ ਪ੍ਰਭ ਸੁਣੀ ਅਰਦਾਸ ਜੀ ਹਰ ਧਾਰ ਕਿਰਪਾ ਸਤਗੁਰ ਮਿਲਾਇਆ ਤਨ ਤਨ ਕਹ ਸਾਬਾ ਸਜੀਓ ਮੇਰੇ ਸਿੱਖ ਸੁਣਹੁ ਪੁੱਤ ਭਾਈ ਹੋ ਮੇਰਾ ਹਰ ਭਾਣਾ ਆਉ ਮੈਂ ਪਾਸ ਜੀਓ ਹਰ ਭਾਣਾ ਗੁਰ ਭਾਇਆ ਮੇਰਾ ਹਰ ਪ੍ਰਭ ਕਰੇ ਸਾਬਾ ਸਜੀਓ ਭਗਤ ਸਤਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ ਆਨੰਦ ਅਨਹਦ ਵਜੇ ਬਾਜੇ ਹਰ ਆਪ ਗਲ ਮੇਲਾ ਵੈ ਤੁਸੀਂ ਪੁੱਤ ਭਾਈ ਪਰਿਵਾਰ ਮੇਰਾ ਮਨ ਵੇਖ ਕਰ ਨਿਰਜਾਸ ਜੀਵ ਤੋਰ ਲਿਖਿਆ ਪਰਵਾਣਾ ਫਿਰੈ ਨਹੀਂ ਗੁਰ ਜਾਏ ਹਰ ਪ੍ਰਭ ਪਾਸ ਜੀਵ ਸਤ ਗੁਰ ਪਾਣ ਆਪਣੈ ਬਹਿ ਪਰਵਾਰ ਸਦਾਇ ਮਤ ਮੈਂ ਪਿਛੈ ਕੋਈ ਰੋਬ ਸੀ ਸੋ ਮੈਂ ਮੂਲ ਨਾ ਪਾਇਆ ਮਿਤ ਪੈਜੈ ਮਿਤ ਵਿਗਸੈ ਜਿਸ ਮਿਤ ਕੀ ਪੈਜ ਭਾਵੈ ਤੁਸੀਂ ਵੀ ਚਾਰ ਦੇਖੋ ਪੁੱਤ ਭਾਈ ਹਰ ਸਤਗੁਰੂ ਪੈ ਨਾ ਵਈ ਸਤਗੁਰੂ ਪਰਤਖ ਹੋੰਦਾ ਬਹਿਰਾਜ ਆਪ ਟਿਕਾਇਆ ਸਭ ਸਿੱਖ ਬੰਧਪ ਪੁੱਤ ਭਾਈ RAMDAS ਪੈਰੀ ਪਾਇਆ ਅੰਤੇ ਸਤਗੁਰ ਬੋਲਿਆ ਮੈਂ ਪਿਛੈ ਕੀਰਤਨ ਕਰਿ ਇਹੋ ਨਿਰਬਾਨ ਜੀਓ ਕੇਸੋ ਗੋਪਾਲ ਪੰਡਿਤ ਸੱਦੇ ਹੋ ਹਰ ਹਰ ਕਥਾ ਪੜ੍ਹੇ ਪੁਰਾਨ ਜੀਓ ਹਰ ਕਥਾ ਪੜੀਐ ਹਰ ਨਾਮ ਸੁਣੀਐ ਬੇਬਾਨ ਹਰ ਰੰਗ ਗੁਰ ਭਾਵਈ ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੈ ਹਰ ਭਾਇਆ ਸਤਗੁਰ ਬੋਲਿਆ ਹਰ ਮਿਲਿਆ ਪੁਰਖ ਸੁ ਜਾਣ ਜੀਓ RAMDAS SODDI ਤਿਲਕ ਦੀਆ ਗੁਰ ਸ਼ਬਦ ਸੱਚ ਨੀਸਾਨ ਜੀਓ ਸਤ ਗੁਰ ਪੁਰਖ ਜੇ ਬੋਲਿਆ ਗੁਰ ਸਿੱਖਾਂ ਮੰਨ ਲਈ ਰਜਾਇ ਜੀਓ ਮੋਹਰੀ ਪੁੱਤ ਸਨਮੁਖ ਹੋਇਆ RAMDASੈ ਪੈਰੀ ਪਾਏ ਜੀਓ ਸਭ ਪਵੈ ਪੈਰੀ ਸਤ ਗੁਰੂ ਕੇਰੀ ਜੁਛੈ ਗੁਰੂ ਆਪ ਰਖਿਆ ਕੋਈ ਕਰ ਬਖੀਲੀ ਨਿਵੈ ਨਾਹੀ ਫਿਰ ਸਤਿਗੁਰੂ ਆਣ ਨਿਵਾਇਆ ਹਰ ਗੁਰ へ ਭਾਣਾ ਦੀ ਵਢਿਆਈ ਤੋਰੇ ਲਿਖਿਆ ਲੇਖ ਰਜਾਇ ਜੀਓ ਕਹੈ ਸੁੰਦਰ ਸੁਣਹੁ ਸੰਤਹੁ ਸਭ ਜਗਤ ਪੈਰੀ ਪਾਏ ਜੀਓ RAM KALI ਮਹੱਲਾ ਪੰਜਵਾ ਸ਼ੰਤ ੴ ਸਤਿਗੁਰ ਪ੍ਰਸਾਦਿ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋਏੜਾ ਮੇਰਾ ਸਾਜਨੜਾ ਜਾਨੀੜਾ ਹਰ ਜਾਨੀੜਾ ਨੈਣ ਅਲੋਏੜਾ ਹਰ ਜਾਨੀੜਾ ਨੈਣ ਅਲੋਇਆ ਕਾਟੇ ਕਾਟੇ ਸੋਇਆ ਅਤਿ ਅੰਮ੍ਰਿਤ ਪਰੇ ਗੂੜਾ ਨਾ ਲਹਵੰਦਾ ਲਹਿ ਨ ਸਕੰਦਾ ਸਵਾਉ ਨ ਜਾਣੈ ਮੂੜਾ ਮਾਇਆ ਮਦਮਤ ਹੋਸ਼ੀ ਬਾਤ ਮਿਰਣ ਨ ਜਾਈ ਭਰਮ ਧੜਾ ਕਹੋ ਨਾਨਕ ਗੁਰ ਬਿਨ ਨਾਹੀ ਸੂਜੈ ਹਰ ਸਾਜਨ ਸਭ ਕੈ ਨਿਕਟ ਖੜਾ ਗੋਬਿੰਦਾ ਮੇਰੇ ਗੋਬਿੰਦਾ ਪ੍ਰਾਣ ਆਧਾਰ ਮੇਰੇ ਗੋਬਿੰਦਾ ਕਿਰਪਾਲਾ ਮੇਰੇ ਕਿਰਪਾਲਾ ਦਾਨ ਦਾਤਾਰਾ ਮੇਰੇ ਕਿਰਪਾਲਾ ਦਾਨ ਦਾਤਾਰਾ ਅਪਰ ਅਪਾਰਾ ਘਟ ਘਟ ਅੰਤਰ ਸੋਹਨਿਆ ਇੱਕ ਦਾਸੀ ਧਾਰੀ ਸਬਲ ਪਸਾਰੀ ਜੀ ਅਜੰਤ ਲੈ ਮੋਹਨਿਆ ਜਿਸ ਨੂੰ ਰਾਖੈ ਸੋ ਸੱਚ ਭਖੈ ਗੁਰ ਕਾ ਸ਼ਬਦ ਵਿਚਾਰਾ ਕਹੋ ਨਾਨਕ ਜੋ ਪ੍ਰਭ ਕੋ ਭਾਣਾ ਤਿਸ ਹੀ ਕਉ ਪ੍ਰਭ ਪਿਆਰਾ ਮਾਣੂ ਪ੍ਰਭ ਮਾਣੂ ਮੇਰੇ ਪ੍ਰਭ ਕਾਮਾ ਨੂੰ ਜਾਣੋ ਪ੍ਰਭ ਜਾਣੋ ਸਵਾਮੀ ਸੁਗੜ ਸੁਜਾਨੋ ਸੁਗੜ ਸੁਜਾਨਾ ਸਦ ਪ੍ਰਦਾਨ ਅੰਮ੍ਰਿਤ ਹਰ ਕਾ ਨਾਮ ਚਾਖ ਅਗਾਣੇ ਸਾਰਿਗ ਬਾਣੇ ਜਿਨ ਕੈ ਭਾਗ ਮਥਾਨਾ ਤਿਨਹੀ ਪਾਇਆ ਤਿਨਹਿ ਧਿਆਇਆ ਸਗਲਿਤ ਸੈ ਕਾਮਾ ਨੂੰ ਕਹੋ ਨਾਨਕ ਥਿਰ ਤਖ ਤੇ ਨਿਵਾਸੀ ਸੱਚ ਤਸੈ ਦੀ ਬਾਣੋ ਮੰਗਲਾ ਹਰ ਮੰਗਲਾ ਮੇਰੇ ਪ੍ਰਭ ਕੈ ਸੁਣੀਐ ਮੰਗਲ ਸੋ ਹਿਲੜਾ ਪ੍ਰਭ ਸੋ ਹਿਲੜਾ ਅਨਹਦ ਤੁਨੀਐ ਸੋ ਹਿਲੜਾ अनहद बाजे शब्द अगाजे नित नित जसे बधाई सो प्रभु त्याई है सब किस पाई है ਮਰਨ ਆਵੇ ਜਾਈ ਚੁਕੀ ਪਿਆਸਾ ਪੂਰਨ ਆਸਾ ਗੁਰਮੁਖ ਮਿਲ ਨਿਰਗੁਨੀਐ ਕਹੋ ਨਾਨਕ ਘਰ ਪ੍ਰਭ ਮੇਰੇ ਕੈ ਨਿਤ ਨਿਤ ਮੰਗਲ ਸੁਣੀਐ ਆਰਾਮ ਕਲੀ ਮਹੱਲਾ ਪੰਜਵਾ ਹਰ ਹਰ ਧਿਆਏ ਮਨ ਖਿਨ ਨਾ ਵਿਸਾਰੀਐ राम रामा, राम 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 कंठ और धारिए और धार हर हर पुरख पूरन पार ब्रह्म निरंजनो पै दूर करता पाप हरता दुसह दुख भव खंडन जगदीश ईश गोपाल माधव गुण गोविंद गो विचारी है ਬਿਰਭੰਤੇ ਨਾਨਕ ਮਿਲ ਸੰਗ ਸਾਧੂ ਦਿਨ ਸਰੇਣ ਚਿਤਾਰੀਐ ਚਰਨ ਕਮਲ ਆਧਾਰ ਜਨ ਕਾ ਆਸਰਾ ਮਾਲ ਮਿਲਖ बंडार नाम अनंत धरा नाम नरहर निधान जिनकै रस भोग एक नारायण रस रूप रंग अनंत बीठल सास सास धायणा किलविख हरणा नाम पुन्हे चरणा नाम जम की त्रास हर ਬਿਨਵੰਤੇ ਨਾਨਕ ਰਾਸ ਜਨ ਕੀ ਚਰਨ ਕਮਲਹਿ ਆਸਰਾ ਗੁਣ ਬੇਅੰਤ ਸੁਆਮੀ ਤੇਰੇ ਕੋਇ ਨ ਜਾਣਈ ਦੇਖ ਚਲਤ ਦਿਆਲ ਸੁਣ ਭਗਤ ਬਖਾਂ ਨਈ ਜੀ ਅਜੰਤ ਸਭ ਤੁਜ ਤਿ ਹਵਹਿ ਪੁਰਖ ਪਤ ਪਰਮੇਸ਼ਰਾਂ ਸਰਬ ਜਾਚਕ ਏਕ ਦਾਤਾ ਕਰੁਣਾ ਮੈਂ ਜਗਦੀਸਰਾ ਸਾਧੂ ਸੰਤ ਸੁਜਾਨ ਸੋਈ ਜਿਸਹਿ ਪ੍ਰਭ ਜੀ ਮਾਨਈ ਬਿਨਵੰਤ ਨਾਨਕ ਕਰਹੁ ਕਿਰਪਾ ਸੋਏ ਤੁਝਹਿ ਪਰਛਾਨਈ ਮੋਹ ਨਿਰਗੁਣ ਅਨਾਥ ਸਰਣੀ ਆਇਆ ਬਾਲ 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 ਗੁਰਦੇਵ ਜਿਨ ਨਾਮ ਦ੍ਰਿੜਾਇਆ ਗੁਰਨਾਮ ਦਿਆ ਕੁਸਲ ਥੀਆ ਸਰਬ ਇੱਛਾ ਪੁੰਨੀਆਂ ਜਲਨੇ ਬੁਝਾਈ ਸਾਥ ਆਈ ਮਿਲੇ ਚਰੀ ਬਿਸ਼ੁਨੀਆਂ ਆਨੰਦ ਹਰਖ ਸਹਿਜ ਸਾਚੇ ਮਹਾ ਮੰਗਲ ਗੁਣ ਗਾਇਆ ਬਿਨਵੰਤ ਨਾਨਕ ਨਾਮ ਪ੍ਰਭ ਕਾ ਗੁਰਪੂਰੇ ਤੇ ਪਾਇਆ ਰਾਮ ਕਲੀ ਮਹੱਲਾ ਪੰਜਵਾ रुण ਝੁਣੋ ਸ਼ਬਦ ਅਨਾਹਦ ਨਿਤ ਓਠੇ ਗਾਈਐ ਸੰਤਨ ਕੈ ਕਿਲ ਵਿਖ ਸਭ ਦੋਖ ਬਿਨਾਸੁਨ ਹਰ ਨਾਮ ਜਪੀਐ ਗੁਰਮੰਤਨ ਕੈ ਹਰ ਨਾਮ ਲੀਜੈ ਅਮਿਓ ਪੀਜੈ ਰੈਣ ਦਿਨਸ ਆਰਾਧਿਐ ਜੋਗ ਦਾਨ ਅਨੇਕ ਕਿਰਿਆ ਲਗ ਚਰਨ ਕਮਲ へ ਸਾਧੀ ਐ ਭਾਉ ਭਗਤ ਦਇਾਲ ਮੋਹਨ ਦੂਖ ਸਗਲੇ ਪਰ ਹਰ ਬਿਨ ਬੰਤੇ ਨਾਨਕ ਤਰੈ ਸਾਗਰ ਧਿਆਏ ਸੁਆਮੀ ਨਰ ਹਰੈ ਸੁਖ ਸਾਗਰ ਗੋਬਿੰਦ ਸਿਮਰਨ ਭਗਤ ਗਾਵਹਿ ਗੁਣ ਤੇਰੇ RAM ਅਨੰਦ ਮੰਗਲ ਗੁਰ ਚਰਣੀ ਲਾਗੇ ਬਾਏ ਸੁਖ ਕਨੇਰੇ RAM ਸੁਖ ਨਿਧਾਨ ਮਿਲਿਆ ਦੁਖ ਹਰਿਆ ਕਿਰਪਾ ਕਰ ਪ੍ਰਭ ਰਾਖਿਆ ਹਰ ਚਰਨ ਲਾਗਾ ਭ੍ਰਮ ਭਉ ਭਾਗਾ ਹਰ ਨਾਮ ਰਸਨਾ ਭਾਖਿਆ ਹਰ ਏਕ ਚਿਤ ਵੈ ਪ੍ਰਭ ਏਕ ਗਾਵੈ ਹਰ ਏਕ ਦ੍ਰਿਸ਼ਟੀ ਆਇਆ ਬਿਨਵੰਤ ਨਾਨਕ ਪ੍ਰਭ ਕਰੀ ਕਿਰਪਾ ਪੂਰਾ ਸਤਗੁਰ ਪਾਇਆ ਮਿਲ ਰਹੀ ਹੈ ਪ੍ਰਭ ਸਾਧ ਜਨਾ ਮਿਲ ਹਰ ਕੀਰਤਨ ਸੁਣੀਐ RAM ਦਿਆਲ ਪ੍ਰਭ ਦਾ ਮੋਦਰ ਮਾਧੋ ਅੰਤ ਨ ਪਾਈਐ ਗੁਨੀਐ RAM ਦਿਆਲ ਦੁਖ ਹਰ ਸਰਨ ਦਾਤਾ ਸਗਲ ਦੋਖ ਨਿਵਾਰਣੂ ਮੋਹ ਸੋਗ ਵਿਕਾਰ ਵਿਖੜੇ ਜਪਤ ਨਾਮ ਉਧਾਰਨ ਸਭ ਜੀ ਤੇਰੇ ਪ੍ਰਭੂ ਮੇਰੇ ਕਰ ਕਿਰਪਾ ਸਭ ਰੇਣ ਥੀਵਾ ਬਿਨ ਬੰਤ ਨਾਨਕ ਪ੍ਰਭ ਮਾਇਆ ਕੀਜੈ ਨਾਮ ਤੇਰਾ ਜਾਪੇ ਜੀਵਾ ਰਾਖ ਲੀਏ ਪ੍ਰਭ ਭਗਤ ਜਨ ਆਪਣੀ ਚਰਣੀ ਲਾਏ RAM ਆਠ ਪਹਿਰ ਆਪਨਾ ਪ੍ਰਭ ਸਿਮਰ ਰਹਿ ਏਕੋ ਨਾਮ ਧਿਆਏ RAM ਧਿਆਏ ਸੋ ਪ੍ਰਭ ਤਰੇ ਭਵਜਲ ਰਹਿ ਆਬਨ ਜਾਣਾ ਸਦਾ ਸੁਖ ਕਲਿਆਣ ਕੀਰਤਨ ਪ੍ਰਭ ਲੱਗਾ ਮੀਠਾ ਭਾਣਾ ਸਭ ਇਛ ਪੁੰਨੀ ਆਸ ਪੂਰੀ ਮਿਲੇ ਸਤਗੁਰ ਪੂਰਿਆ ਬਿਨਵੰਤ ਨਾਨਕ ਪ੍ਰਭ ਆਪ ਮੇਲੇ ਫਿਰ ਨਾਹੀ ਦੁਖ ਵਿਸੂਰਿਆ ਰਾਮ ਕਲੀ ਮਹੱਲਾ ਪੰਜਵਾ ਸ਼ੰਤ ਸਲੋਕ ਚਰਨ ਕਮਲ ਸਰਨਾਗਤੀ ਅਨੰਦ ਮੰਗਲ ਗੁਣ ਗਾਮ ਨਾਨਕ ਪ੍ਰਭ ਆਰਾਧੀ ਐ ਵਿਪਤ ਨਿਵਾਰਣ ਰਾਮ ਸ਼ੰਤ ਪ੍ਰਭ ਵਿਪਤ ਨਿਵਾਰਣ ਤਿਸ ਬਿਨ ਅਵਰ ਨਾ ਕੋਈ ਜੀਉ ਸਦਾ ਸਦਾ ਹਰ ਸਿਮਰੀਐ ਜਾਲੇ ਥਲੇ ਮਹੀਲ ਸੋਏ ਜੀਉ ਜਾਲੇ ਥਲ ਮਹੀਲ ਪੂਰੇ ਰਹਿਆ ਇੱਕ ਨਿਮਖ ਮਨਹੁ ਨਾ ਵੀਸਰੇ ਗੁਰ ਚਰਨ ਲਾਗੇ ਦਿਨ ਸ ਭਾਗੇ ਸਰਬ ਗੁਣ ਜਗਦੀਸਰੈ ਕਰ ਸੇਵ ਸੇਵਕ ਦਿਨ ਸ ਰੈਣੀ ਤਿਸ ਭਾਵੈ ਸੋ ਹੋਏ ਜੀਉ ਬਾਲ ਜਾਈ ਨਾਨਕ ਸੁਖੇ ਹਦਾਤੇ ਪ੍ਰਗਾਸ ਮਨ ਤਨ ਹੋਏ ਜੀ ਸਲੋਕ ਹਰ ਸਿਮਰਤ ਮਨ ਤਨ ਸੁਖੀ ਬਿਨਸੀ ਦੁਤਿਆ ਸੋਚ ਨਾਨਕ ਟੀਕ ਗੋਪਾਲ ਕੀ ਗੋਵਿੰਦ ਸੰਕਟ మోਚ ਛੰਤ ਭੈ ਸੰਕਟ ਕਾਟੇ ਨਾਰਾਇਣ दयाल जी हर गुण आनंद गाए प्रभु दीनानाथ प्रतिपाल जी प्रतिपाल अचुत पुरुष एको तसहे सों रंग लागा कर चरण मस्तक मेल लेने सदा अन दिन जागा जीव पिंड गृह स्थान तिसका तन जोबन ਤਨ ਮਾਲ ਜੀ ਸਦ ਸਦਾ ਬਲ ਜਾਏ ਨਾਨਕ ਸਰਬ ਜੀਆਂ ਪ੍ਰਤ ਪਾਲ ਜੀ ਸ਼ਲੋਕ ਰਸਨਾ ਉਚਰੈ ਹਰ ਹਰੇ ਗੁਣ ਗੋਵਿੰਦ ਵਖਿਆਨ ਨਾਨਕ ਪਕੜੀ ਟੇਕ ਏਕ ਪਰਮੇਸ਼ਰ ਰੱਖੈ ਨਿਦਾਨ ਸ਼ੰਤ ਸੋ ਸੁਆਮੀ ਪ੍ਰਭ ਰਖ ਕੋ ਅੰਚਲ ਤਾ ਕੈ ਲਾਗ ਜੀਉ ਭਜ ਸਾਧੂ ਸੰਗ ਦਇਆਲ ਦੇਵ ਮਨ ਕੀ ਮਤਿ ਤਿਆਗ ਜੀਉ ਇਕ ਓਟ ਕੀਜੈ ਜੀਉ ਦੀਜੈ ਆਸ ਇਕ ਧਰਨੀ ਧਰੈ ਸਾਧ ਸੰਗੇ ਹਰ ਨਾਮ ਰੰਗੇ ਸੰਸਾਰ ਸਾਗਰ ਸਭ ਤਰੈ ਜਨਮ ਮਰਨ ਵਿਕਾਰ ਛੂਟੇ ਫਿਰ ਨ ਲਾਗੈ ਦਾਗ ਜੀਉ ਬਲ ਜਾਏ ਨਾਨਕ ਪੁਰਖ ਪੂਰਨ ਥਿਰ ਜਾਕ ਸੋਹਾਗ ਜੀਉ ਸਲੋਕ ਧਰਮ ਅਰਥ ਅਰ ਕਾਮ ਮੋਖ ਮੁਕਤ ਪਦਾਰਥ नाथ ਸਗਲ ਮਨੋਰਥ ਪੂਰਿਆ ਨਾਨਕ ਲਿਖਿਆ ਮਾਥ ਸ਼ੰਤ ਸਗਲ ਇੱਛ ਮੇਰੀ ਪੁੰਨੀਆਂ ਮਿਲਿਆ ਨਿਰੰਜਨ ਰਾਏ ਜੀਓ ਅਨੰਦ ਭਇਆ ਵੱਡ ਭਾਗੀ ਹੋ ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ ਗ੍ਰਹਿ ਲਾਲ ਆਏੁਰਬੇ ਕਮਾਏ ਤਾਂ ਕੀ ਉਪਮਾ ਕਿਆ ਗਣ ਬੇਅੰਤ ਪੂਰਨ ਸੁਖ ਸਹਿਜਾਤ ਕਬਨ ਰਸਨਾ ਗੁਣ ਭਣਾ ਆਪੇ ਮਿਲਾਏ ਗਹਿ ਕੰਠ ਲਾਏ ਤਿਸ ਬਿਨਾ ਨਹੀਂ ਜਾਏ ਜੀਉ ਬਲ ਜਾਏ ਨਾਨਕ ਸਦਾ ਕਰਤੇ ਸਭ ਮਹਿ ਰਹਾ ਸਮਾਏ ਜੀਉ ਰਾਗ ਰਾਮ ਕਲੀ ਮਹੱਲਾ ਪੰਜਵਾ ਰਣ ਝੁੰਜਨੜਾ ਗਾਓ ਸਖੀ ਹਰ ਏਕ ਧਿਆਵੋ ਸਤਗੁਰ ਤਮ ਸੇਵ ਸਖੀ ਮਨ ਚਿੰਦੜਾ ਫਲ ਪਾਵੋ ਰਾਮ ਕਲੀ ਮਹੱਲਾ ਪੰਜਵਾ ਰਤੀ ਸਲੋਕ ਏਕ ਓ ਅੰਕਾਰ ਸਤਗੁਰ ਪ੍ਰਸਾਦਿ ਕਰ ਬੰਧਨ ਪ੍ਰਭ ਪਾਰ ਬ੍ਰਹਮ ਬਾਛੋ ਸਾਧ へ ਧੂਰੇ ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ ਕੇਲ ਵਿਖ ਕਾਟਣ ਭੈ ਹਰਨ ਸੁਖ ਸਾਗਰ ਹਰ ਰਾਇ ਦੇਨ ਦਇਾਲ ਦੁਖ ਭੰਜਨ ਨਾਨਕ ਨੀਤ ਧਾਇ ਸ਼ੰਤ ਜਸ ਗਾਵੋ ਵਡ ਭਾਗੀ ਹੋ ਕਰ ਕਿਰਪਾ ਭਗਵੰਤ ਜੀਓ ਰੁਤੀ ਮਾਹ ਮੂਰਤ ਘੜੀ ਗੁਣ ਉਚਰਤ ਸੋਭਾਵੰਤ ਜੀਓ ਗੁਣ ਰੰਗਿ ਰਾਤੇ ਧਨ ਤੇ ਜਨ ਜਿਨੇ ਇਕ ਮਨ ਧਿਆਇ ਸਫਲ ਜਨਮ ਭਾਇ ਤਿਨ ਕਾ ਜਿਨੀ ਸੋ ਪ੍ਰਭ ਪਾਇ ਪੁੰਨ দান ਨ ਤੁਲਿ ਕਿਰਿਆ ਹਰ ਸਰਬ ਪਾਪ ਹੰਤ ਜੀਉ ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹੰਤ ਜੀਉ ਸ਼ਲੋਕ ਉਦਮ ਅਗਮ ਅਗੋਚਰ ਚਰਨ ਕਮਲ ਨਮਸਕਾਰ ਕਥਨੀ ਸਾ ਤੁਧ ਭਾਵਸੀ ਨਾਨਕ ਨਾਮ ਆਧਾਰ ਸੰਤ ਸਰਣ ਸਾਜਨ ਪਰਹੁ ਸੁਆਮੀ ਸਿਮਰ ਅਨੰਤ ਸੂਕੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ ਸ਼ੰਤ ਰੁੱਤ ਸਰਸ ਬਸੰਤ ਮਾਹ ਚੇਤ ਬੈਸਾਖ ਸੁਖ ਮਾਸ ਜੀਉ ਹਰ ਜੀਉ ਨਾ ਹੋ ਮਿਲਿਆ ਮੌਲਿਆ ਮਨ ਤਨ ਸਾਸ ਜੀਉ ਕਰ ਨਾ ਹੋ ਨੇ ਚਲ ਅਨੰਦ ਸਖੀਏ ਚਰਨ ਕਮਲ ਪਰ ਫੁੱਲਿਆ ਸੁੰਦਰ ਸੁਗੜ ਸੁਜਾਨ ਬੇਤਾ ਗੁਣ ਗੋਵਿੰਦ ਅਮੁੱਲਿਆ ਬੜ ਭਾਗ ਪਾਇਆ ਦੁਖ ਗਵਾਇਆ ਪਈ ਪੂਰਨ ਆਸ ਜੀਓ ਬਿਨਵੰਤ ਨਾਨਕ ਸਰਣ ਤੇਰੀ ਮਿੱਟੀ ਜਮ ਕੀ ਤਰਾਸ ਜੀਓ ਸ਼ਲੋਕ ਸਾਧ ਸੰਗਤ ਬਿਨ ਭ੍ਰਮ ਮੂਈ ਕਰਤੀ ਕਰਮ ਅਨੇਕ ਕੋਮਲ ਬੰਧਨ ਬਾਧਿਆ ਨਾਨਕ ਕਰਮ ਹੈ ਲੇਖ ਜੋ ਭਾਣੇ ਸੇ ਮੇਲਿਆ ਵਿਛੋੜੇ ਭੀ ਆਪੇ ਨਾਨਕ ਪ੍ਰਭ ਸਰਣਾਗਤੀ ਜਾ ਕਾ ਵੱਡ ਪਰਤਾਪ ਸ਼ੰਤ ਗ੍ਰੀਖਮ ਰਤ ਅਤ ਗਾਖੜੀ ਜੇਠ ਅਖਾੜਾ ਕਾਮ ਜੀਵ ਪ੍ਰੇਮ ਵਿਛੋਹ ਦੁਹਾਗਣੀ ਦ੍ਰਿਸ਼ਟ ਨ ਕਰੀ RAM ਜੀ ਨਹਿ ਦ੍ਰਿਸ਼ਟਿ ਆਵੈ ਮਰਤ ਹਾਵੈ ਮਹਾ ਗਾਰਬ ਮੁਠੀਆਂ ਜਲ ਬਾਜ ਮਛਲੀ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਪੈ ਪੀਤ ਹੋਈ ਦੇ 사ਸਨ ਜਾਮ ਜੀਵ ਬਿਨਵੰਤ ਨਾਨਕ ਓਟ ਤੇਰੀ ਆਖ ਪੂਰਨ ਕਾਮ ਜੀਉ ਸਲੋਕ ਸਰਧਾ ਲਾਗੀ ਸੰਗ ਪ੍ਰੀਤਮੈ ਇਕ ਤਿਲ ਰਹਿਣ ਨ ਜਾਏ ਮਨ ਤਨ ਅੰਤਰ ਰਵ ਰਹੇ ਨਾਨਕ ਸਹਜ ਸੁਭਾਏ ਕਰ ਗਹਿ ਲੀਨੀ ਸਾਜ ਨਹਿ ਜਨਮ ਜਨਮ ਕੇ ਮੀਤ ਚਰਨ ਹੈ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ ਸ਼ੰਤ ਰੁੱਤ ਬਰਸ ਸੋਹੇਲੀਆ ਸਾਵਣ ਭਾਦਵੇ ਆਨੰਦ ਜੀਓ ਕਣ ਉਨਵ ਉੱਠੇ ਜਾਲ ਥਲ ਪੂਰਿਆ ਮਕਰੰਦ ਜੀਓ ਪ੍ਰਭ ਪੂਰ ਦਹਿਆ ਸਰਬਠਾਈ ਹਰ ਨਾਮ ਨਵ ਨਿਧਿ ਗ੍ਰਹਿ ਭਰੇ ਸਿਮਰ ਸੁਆਮੀ ਅੰਤਰ ਜਾਮੀ ਕੁਲ ਸਮੂਹਾ ਸਭ ਤਰੇ ਪ੍ਰੇਰੰਗ ਜਾਗੇ ਨਹਿ ਸ਼ਿੱਧਰ ਲਾਗੇ ਕਿਰਪਾਲ ਸਦ ਬਖਸਿੰਦ ਜੀਓ ਬਿਨਵੰਤੇ ਨਾਨਕ ਹਰਕੰਤ ਪਾਇ ਸਦਾ ਮਨ ਭਾਵੰਦ ਜੀਓ ਸਲੋਕ ਆਸ ਪਿਆਸੀ ਮੈਂ ਫਿਰ ਕਬ ਪੇਖੋ ਗੋਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮੇਲਨ ਹਾਰ ਬਿਨ ਮਿਲ ਬੇ ਸਾਤ ਨਾ ਉਪਜੈ ਤਿਲ ਪਲ ਰਹਿਣ ਨ ਜਾਏ ਹਰ ਸਾਧਹਿ ਸਰਨਾਗਤੀ ਨਾਨਕ ਆਸ ਪੁਜਾਏ ਸ਼ੰਤ ਰੁੱਤੇ ਸਰਦ ਅਡੰਬਰ ਅਸੂ ਕਤਕੇ ਹਰ ਪਿਆਸ ਜੀਵ ਖੋਜੰਤੀ ਦਰਸਨ ਫਿਰਤ ਕਬ ਮਿਲੀਐ ਗੁਣਤਾਸ ਜੀਵ ਬਿਨ ਕੰਤ ਪਿਆਰੇ ਨਹਿ ਸੁਖ ਸਾਰੇ ਹਾਰ ਕੰਗਣ ਲੱਗ ਬਨਾ ਸੁੰਦਰ ਸੁਜਾਨ ਚਤੁਰ ਬੇਤੀ ਸਾਸ ਬਿਨ ਜੈਸੇ ਤਨ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜੀ ਬਿਨ ਬੰਤ ਨਾਨਕ ਧਾਰ ਕਿਰਪਾ ਮਿਲਹੁ ਪ੍ਰਭ ਗੁਣਤਾ ਸਜੀਓ ਸ਼ਲੋਕ ਜਲਣ 부ਜੀ ਸੀਤਲ ਭਏ ਮਾਨ ਤਨ ਉਪਜੀ ਸਾੰਤ ਨਾਨਕ ਪ੍ਰਭ ਪੂਰਨ ਮਿਲੇ ਦੁਤੀਆ ਬਿਨਸੀ ਭ੍ਰਾਂਤੇ ਸਾਦ ਪਠਾਏ ਆਪ ਹਰ ਹਮ ਤੁਮ ਤੇ ਨਾਹੀ ਦੂਰੇ ਨਾਨਕ ਭ੍ਰਮ ਭੈ ਮਿਟ ਗਏ ਰਮਣ RAM ਭਰਪੂਰ ਸ਼ੰਤ ਰੁੱਤ ਸਸੀਰ ਸੀਤਲ ਹਰ ਪ੍ਰਗਟੇ ਮੰਘਰ ਪੋਹ ਜੀਉ ਜਲਨ 부ਜੀ ਦਰਸ ਪਾਇਆ ਬਿਨ ਸੇ ਮਾਇਆ ਧੋਹ ਜੀਉ ਸਭ ਕਾਮ ਪੂਰੇ ਮਿਲ ਹਜੂਰੇ ਹਰ ਚਰਨ ਸੇਵਕ ਸੇਵਿਆ ਹਰ ਡੋਰ ਸੀਗਾਰ ਸਭ ਰਸ ਗੁਣ ਗਾਉ ਅਲਖ ਅਪਹਿਵੇਆ ਭਾਉ ਭਗਤ ਗੋਵਿੰਦ ਬਾਂਛਤ ਜਮ ਨਸਾਕੈ ਜੋਹਿ ਜੀਵ ਬਿਨਵੰਤ ਨਾਨਕ ਪ੍ਰਭ ਆਪੇ ਮੇਲੀ ਤਹਿ ਨ ਪ੍ਰੇਮ ਵਿਸ਼ੋਹ ਜੀਵ ਭਾਉ ਭਗਤ ਗੋਵਿੰਦ ਬਾਂਛਤ ਜਮ ਨਸਾਕੈ ਜੋਹਿ ਜੀਵ ਬਿਨ ਬੰਤੇ ਨਾਨਕ ਪ੍ਰਭ ਆਪੇ ਮੇਲੀ ਤਹ ਨਾ ਪ੍ਰੇਮ ਵਿਛੋਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀ ਆਪ ਜੀ ਸਰਵਣ ਕਰ ਰਹੇ ਸੀ ਸੀ ਸਹਿਜ ਪਾਠ ਧੰਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 929 ਤੱਕ ਤੋਂ ਅੱਜ ਇਹ ਰਾਮ ਕਲੀ ਸਦ ਅੱਜ ਨੇ ਵਾਰੀ ਬਾਣੀ ਸਰਵਣ ਕੀਤੀ ਹੈ ਅਤੇ ਨਾਲ ਹੀ ਨਾਲ ਇਹ ਜੋ ਰੁੱਤਾਂ ਹਨ ਰੁੱਤਾਂ ਦੇ ਹਿਸਾਬ ਦੇ ਨਾਲ ਸਤਿਗੁਰਾਂ ਨੇ ਉਪਦੇਸ਼ ਬਖਸ਼ਿਸ਼ ਕੀਤੇ ਹਨ ਸਰਦੀ ਗਰਮੀ ਚ ਕਿਵੇਂ-ਕਿਵੇਂ ਪਰਮੇਸ਼ਰ ਦਾ ਆਸਰਾ ਲੈਣਾ ਹੈ ਔਰ ਆਮਕਲੀ ਸੱਦ ਜੋ ਹੈ ਉਹ ਇਹ ਦੁਪੜੀ ਦੀ ਹੈ ਸਤਿਗੁਰ ਜੀ ਹੁਕਮ ਕਰਦੇ ਹਨ ਮਤ ਮੈਂ ਪਿਛੈ ਕੋਈ ਰੋਵ ਸੀ ਸੋ ਸੋ ਮੈਮੂਲ ਨਾ ਪਾਇਆ ਤੋ ਇਹ ਗੁਰਦਾਪਦੇਸ਼ ਜੋ ਹੈ ਕੋਈ ਜੀਵ ਚੁੜਾਈ ਕਰ ਜਾਵੇ ਪਿਛੇ ਰੋਣਾ ਨਹੀਂ ਬਾਣੀ ਪੜਨੀ ਹੈ ਮੈਂ ਪਿਛੈ ਕੀਰਤਨ ਕਰੇ ਹੋ ਨਿਰਬਾਨ ਜੀਓ ਕੇਸੋ ਗੋਪਾਲ ਪੰਡਿਤ ਸੱਧਿਆ ਹੋ ਹਰ ਹਰ ਕਥਾ ਪੜ੍ਹੇ ਪੁਰਾਣ ਜੀਓ ਤੋ ਸਤਿਗੁਰਾਂ ਦੇ ਬਚਨ ਜੀ ਬਾਣੀ ਪੜਦੇ ਹਨ ਤਾਂ ਹੀ ਸਾਨੂੰ ਪਤਾ ਲੱਗਦਾ ਹੈ ਸਤਿਗੁਰ ਜੀ ਕਿਰਪਾ ਕਰਨ ਆਪਣੀ ਉਪਦੇਸ਼ ਸਾਨੂੰ ਬਖਸ਼ਿਸ਼ ਕਰਦੇ ਰਹਿਣ ਬਾਣੀ ਆਪਾਂ ਪੜਦੇ ਰਹੀਏ ਤੋ ਸਾਰੀਆਂ ਸੰਗਤਾਂ ਨੂੰ ਸਤਿਗੁਰ ਜੀ ਬਲ ਬਖਸ਼ਣ ਉਦਮ ਬਖਸ਼ਣ ਬਾਣੀ ਪੜ ਸਕੀ ਆਪਾਂ ਆਓ ਅਗਲੀ ਸੇਵਾ ਲੈ ਕੇ ਤੁਹਾਡੀ ਸੇਵਾ ਅਸੀਂ ਫਿਰ ਹਾਜ਼ਰ ਹੋਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ